ਅੱਛੇ ਬੰਦੇ ਨੇ, ਨੇਕ ਲੋਕ ਨੇ। ਵੇਖੋ ਬੁੱਢਾ ਨਸ ਵੀ ਬੰਦੇ, ਹਰ ਸ਼ੈ ਬੰਦੇ। ਵੇਖੋ ਹੁਣ ਤੁਸੀਂ ਹੈ ਤੇ ਮੈਂ ਵਾਂ, ਆਪਸ ਵਿੱਚ ਆਪਾਂ ਪੈ ਲੈ ਕੇ ਸੁਲਾ ਸ਼ੁਲਾ ਕਰ ਲਵੀਏ, ਬੜੀ ਗੱਲ ਹੁੰਦੀ। ਸ਼ਵਾਨੀ ਕਿੱਧਰ ਗਈ ਹੈ? ਸ਼ਵਾਨੀ ਹੋਰੀ ਕਿੱਧਰ ਗਈ ਹੈ? ਇਹ ਕੌਣ ਆਇਆ? ਲਾਲਾ ਆਇਆ। ਵਾਹ ਕਿਆ ਵਾਹ, ਨੇਕ ਲੋਕਾਂ ਦੀਆਂ ਐਂਟਰੀਆਂ ਚੈੱਕ ਕਰੋ। ਮਾਸ਼ਾਅੱਲਾ ਮਾਸ਼ਾਅੱਲਾ। ਅੱਜ ਤੱਕ ਫਿਲਮ ਦਾ ਨਾਮ ਬਤਾਓ, ਫਿਲਮ ਦਾ। ਲਾਲਾ ਜੀ, ਬੰਦੇ ਮੈਨੂੰ ਪੁੱਛ ਰਹੇ ਨੇ ਫਿਲਮ ਕਾ ਕੀ ਬਣਿਆ, ਹੁਣ ਮੈਂ ਦੱਸੋ ਕੀ ਦੱਸਾਂ ਇਹਨਾਂ ਨੂੰ? ਨਹੀਂ ਮੈਨੂੰ ਦੱਸੋ ਨਾ ਲਾਲਾ ਜੀ, ਹੁਣ ਥੱਲੇ ਪੁੱਛੀ ਦੇ ਮੈਂ ਇਹ ਲਾਲੇ ਨੂੰ ਬੁਲਾਓ, ਲਾਲੇ ਨੂੰ ਬੁਲਾਓ, ਸਾਨੂੰ ਫਿਲਮ ਦਾ ਦੱਸੋ ਦੱਸੋ ਹੁਣ। ਮੈਂ ਤੁਹਾਨੂੰ ਆਉਣਾ ਪੈਣਾ, ਫਿਲਮ ਦਾ ਕੁਝ ਕਰੋ ਜੀ। ਵੇਖ ਲਓ ਲਾਲਾ ਜੀ, ਹੁਣ ਵੇਖ ਲਓ ਤੁਸੀਂ ਹੁਣ ਆਪ ਹੀ, ਠੀਕ ਹੈ? ਮੈਂ ਤੁਹਾਨੂੰ ਆਖਿਆ ਨਾ, ਉਹ ਆਖ ਰਹੇ ਨੇ ਲਾਲੇ ਨੂੰ ਬੁਲਾਓ ਅਤੇ ਫਿਲਮ ਦਾ ਦੱਸੋ ਕੀ ਬਣਿਆ। ਮੈਂ ਕਿਹਾ ਠੀਕ ਹੈ ਜੀ, ਮੈਂ ਲਾਲੇ ਨੂੰ ਬੁਲਾ ਲੈਣਾ ਭਾਈ, ਲਾਲੇ ਨੂੰ ਬੁਲਾ ਲਿਆ। ਹਾਂਜੀ, ਓਏ ਹੁਣ ਤਾਂ ਲਾਈ ਬੈਠਾ ਹੈ ਕੀ? ਕਿਹੜਾ ਮੈਨੂੰ ਲੈਣਾ? ਕਿਹੜਾ? ਅੱਛਾ ਠੀਕ ਹੈ, ਇੱਕ ਮਿੰਟ ਜੀ। ਮੈਂ ਇਹ ਬਿਹਤਰੀਨ ਚੀਜ਼ ਹੈ ਜੀ, ਇਹ ਵੈਰੀ ਨਾਈਸ ਗੇਮ ਹੋ ਗਈ ਹੈ ਜੀ। ਅੱਛਾ ਜੀ, ਓਕੇ ਜੀ, ਭਾਈ ਜਾਨ ਆ ਗਿਆ ਜੀ, ਮੈਂ ਆ ਗਿਆ ਇੱਥੇ ਹੀ ਜੀ ਭਾਈ ਜਾਨ। ਓਕੇ ਜੀ, ਫਿਲਮ ਜਿਹੜੀ ਹੈ ਨਾ ਭਾਈ ਜਾਨ, ਫਿਲਮ ਲੈ ਲੈਂਦੇ ਹਾਂ, ਫਿਲਮ ਕਰ ਲੈਂਦੇ ਹਾਂ ਇੱਥੇ ਹੀ। ਹੁਣ ਫਿਲਮ ਵਾਲੀ ਕਿਹੜੀ ਗੱਲ ਹੈ? ਇੱਕ ਮਿੰਟ ਭਾਈ ਜਾਨ, ਇਹ ਇਹਦੋਂ ਲੈਣਾ ਪੈਣਾ, ਰੱਖਣਾ ਸਵੇਰੇ। ਹਾਂਜੀ, ਸਾਰੇ ਰੋਜ਼ੇ ਰੱਖਣ, ਕੱਲ੍ਹ ਰਿਪੋਰਟ ਦੇਣ ਕਿੰਨੇ ਲੋਕਾਂ ਨੇ ਕੀਤੀ ਸਵੇਰੇ ਉੱਠ ਕੇ, ਤੇ ਕਿੰਨੇ ਲੋਕਾਂ ਨੇ ਰੋਜ਼ੇ ਰੱਖੇ ਤੇ ਕਿੰਨੀਆਂ ਪੰਜ ਨਮਾਜ਼ਾਂ ਪੜ੍ਹੀਆਂ। ਜੀ ਸਾਹਿਬ ਵੈਲਕਮ ਜੀ। ਹਾਂਜੀ ਠੀਕ ਭਾਈ ਜਾਨ, ਫਿਲਮ ਮੈਂ ਰਮਜ਼ਾਨ ਤੋਂ ਬਾਅਦ ਸ਼ੁਰੂ ਕਰ ਦਿਆਂਗੇ ਜੀ। ਵੇਖੋ ਹੁਣ ਲਾਲਾ ਜੀ, ਇਹਨਾਂ ਦਾ ਫਿਲਮ ਵਾਲਾ ਤਾਂ ਮੈਂ ਚਲੋ ਬੰਦ ਕਰਾ ਦੇਣਾ ਅਪੁਆਇੰਟਮੈਂਟ, ਮੈਨੂੰ ਉਹਨਾਂ ਓਕੇ ਕਰ ਦਿੱਤਾ, ਉਹਨਾਂ ਕਿਹਾ ਓਕੇ ਜੀ ਠੀਕ ਹੈ। ਮੈਨੂੰ ਰੋਜ਼ ਲਿਖ ਦੇਣ ਥੱਲੇ ਫਿਲਮ ਫਿਲਮ ਤਾਂ ਮੈਨੂੰ ਅੱਛਾ ਲੱਗਦਾ ਜੀ, ਮੈਂ ਕਿਹਾ ਚਲੋ ਲਾਲਾ ਨੂੰ ਡਾਇਰੈਕਟ। ਨਹੀਂ ਫਿਲਮ ਇਨਸ਼ਾਅੱਲਾ ਰਮਜ਼ਾਨ ਤੋਂ ਬਾਅਦ ਸਟਾਰਟ ਕਰ ਦਿੰਦਾ, ਤੈਨੂੰ ਪਤਾ ਹੀ ਯਾਰ, ਤੂੰ ਤਾਂ ਮੈਨੂੰ ਮੇਰੀ ਜਿੰਨੀ ਰੁਟੀਨ ਤੈਨੂੰ ਪਤਾ ਆ, ਇਹ ਰੁਟੀਨ ਅੱਛੀ ਨਹੀਂ, ਰੁਟੀਨ ਅੱਛੀ। ਫਿਲਮ ਦੇ ਦੋ ਫਾਇਦੇ ਹੋ ਗਏ ਪਿੰਡ ਵਾਲਿਓ, ਫਿਲਮ ਲਿਖਣ ਦੇ ਦੋ ਫਾਇਦੇ ਹੋ ਗਏ ਜੇ। ਆਹੇ ਵਾਹ ਜੀ ਵਾਹ, ਕੀ ਬਾਤ ਲਾਲਾ, ਇਹ ਫਿਲਮ ਆ ਰਹੀ ਹੈ ਨਵੀਂ ਬਣ ਕੇ? ਮੈਂ ਠੀਕ ਹੈ ਜੀ, ਆ ਰਹੀ ਹੈ, ਬਹੁਤ ਅੱਛੀ ਗੱਲ ਹੈ। ਉਹ ਕਹਿ ਰਹੇ ਨੇ ਕਿ ਜਲਦੀ ਆ ਰਹੀ, ਮੈਂ ਹਾਂ ਜੀ ਬਿਲਕੁਲ ਜਲਦੀ ਆ ਰਹੀ ਹੈ ਜੀ, ਕਿਉਂ ਕਿਉਂ ਨਹੀਂ ਕਿ ਬਾਈ, ਇੱਕ ਛੋਟੀ ਜਿਹੀ ਮੈਂ ਗੱਲ ਕਰਨਾ ਚਾਹ ਰਿਹਾ, ਠੀਕ ਹੈ? ਮੈਂ ਹੁਣ ਉੱਧਰ ਦੂਸਰੀ ਬਰਾਡ 'ਤੇ ਵੀ ਗਿਆ ਸੀ, ਉੱਧਰ ਵੀ ਕਹਿ ਕੇ ਆਇਆ, ਇੱਕ ਤਾਂ ਚੀਜ਼ ਹੈ ਕਿ ਰਮਜ਼ਾਨ ਆ, ਸਾਰੇ ਬੰਦੇ ਇੱਕ ਚੀਜ਼ ਜ਼ਰੂਰ ਰੱਖਣ ਕਿ ਰਮਜ਼ਾਨ ਦਾ ਇਹਤਰਾਮ ਜਿਹੜਾ ਨਾ, ਉਹ ਸਾਡੇ 'ਤੇ ਬੇਹਸੀਅਤ ਮੁਸਲਮਾਨ ਬਹੁਤ ਫਰਜ਼ ਹੈ, ਠੀਕ ਹੈ? ਤਾਂ ਪਲੀਜ਼ ਕੋਈ ਲਫਜ਼ ਐਸਾ ਨਹੀਂ ਯੂਜ਼ ਕਰਨਾ ਰਮਜ਼ਾਨ ਸਪੈਸ਼ਲੀ ਕਿ ਜਿਹੜਾ ਕਿਸੇ ਦਾ ਦਿਲ ਦੁਖਾਵੇ ਜਾਂ ਕਿਸੇ ਦੀ ਦਿਲ ਅਜ਼ਾਰੀ ਕਰੇ। ਆਪਣਾ ਜ਼ਰੂਰ ਇੰਜੋਏ ਕਰੋ, ਸ਼ੁਕਰ ਮੇਲਾ ਲਾਓ, ਠੀਕ ਹੈ, ਇੰਜੋਏ ਕਰੋ, ਲੇਕਿਨ ਰਮਜ਼ਾਨ ਦਾ ਇਹਤਰਾਮ ਨਹੀਂ ਭੁੱਲਣਾ, ਠੀਕ ਹੈ? ਬਿਲਕੁਲ ਜੀ, ਇਸ ਚੀਜ਼ ਦਾ ਖਿਆਲ ਰੱਖਣਾ ਖਾਸ। ਬਾਕੀ ਅੱਲਾ ਖੈਰ ਕਰੇ, ਖੁਸ਼ ਰਹੋ ਅਤੇ ਸ਼ੁਕਰ ਲਾਓ। ਭਾਈ ਜਾਨ ਅਸੀਂ ਖੁਸ਼ ਬਾਸ਼ ਹਾਂ, ਅੱਲਾਹ ਤਾਲਾ ਤੁਹਾਨੂੰ ਵੀ ਜ਼ਿੰਦਗੀ ਦੇ, ਮੇਰੇ ਬੰਦਿਆਂ ਨੂੰ ਸਾਰਿਆਂ ਨੂੰ ਜਿਹੜੇ ਵੇਖਦੇ ਨੇ ਉਹਨਾਂ ਨੂੰ ਵੀ ਦੇਵੇ ਜੀ, ਠੀਕ ਹੈ? ਅੱਲਾਹ ਤਾਲਾ ਇਹ ਰਮਜ਼ਾਨ ਜਿਹਨਾਂ ਨੂੰ ਵੇਖਣਾ ਨਸੀਬ ਹੋਇਆ, ਅੱਲਾਹ ਤਾਲਾ ਇਹਨੂੰ ਰੋਜ਼ੇ ਰੱਖਣ ਤੋਫੀਕ ਦੇਵੇ ਜੀ, ਠੀਕ ਹੈ? ਖੁਸ਼ ਰਹਿਣ, ਬਾਸ਼ ਰਹਿਣ ਸਾਡਾ ਭਾਈ, ਇਹ ਸਾਡਾ ਦੂਸਰਾ ਰਮਜ਼ਾਨ ਇਹਨਾਂ ਦੇ ਨਾਲ ਇਕੱਠੇ ਹਾਂ ਪਿੰਡ ਵਾਲੇ ਦੇ, ਹੈ ਨਾ? ਠੀਕ ਹੈ, ਅਤੇ ਪਹਿਲਾ ਰਮਜ਼ਾਨ ਤਾਂ ਤੁਸੀਂ ਸਾਡੇ ਨਾਲ ਨਹੀਂ ਵੇਖਿਆ, ਉਦੋਂ ਅਸੀਂ ਯੂਕੇ ਹੁੰਦੇ ਸਾਂ ਜੀ, ਆਹ ਪਿਛਲੇ ਰਮਜ਼ਾਨ ਅਸੀਂ ਯੂਕੇ ਹੁੰਦੇ ਸਾਂ, ਇਸ ਰਮਜ਼ਾਨ ਅਸੀਂ ਆ ਗਏ ਅਮਰੀਕਾ, ਠੀਕ ਹੈ ਜੀ? ਆਹ ਹੁਣ ਅਸੀਂ ਵੇਖ ਲਿਆ ਕਿ ਗੇਮ ਹੈ, ਸਵੇਰ ਤੋਂ ਭਾਈ ਜਾਨ ਅਸੀਂ ਲਿਆਉਣਾ ਅਰਬੀ ਸ਼ੁਰੂ ਕਰਨ ਤੋਂ ਪਹਿਲੇ ਲਾਈਵ ਕਿਸੇ ਥੱਲਿਓ ਇੱਕ ਬੰਦੇ ਨੂੰ ਕਿਸੇ ਨੂੰ ਪਿੱਕ ਕਰਨਾ ਗੈਸਟ ਕਾਲ 'ਤੇ ਜਿਹੜਾ ਤਲਾਵਤ ਕਰ ਸਕਦਾ। ਚਲੋ ਜੀ, ਪਿੰਡ ਵਾਲਿਓ ਕਿਹੜਾ ਬੰਦਾ ਤਲਾਵਤ ਕਰੇਗਾ ਜਿਹਨੂੰ ਆਉਂਦੀ ਹੈ? ਕੋਈ ਕਾਰੀ ਸਾਹਿਬ ਹੋਣ, ਕੋਈ ਐਸਾ ਬੰਦਾ ਜਿਹੜਾ ਆਖੇਗਾ ਵੀ ਹਾਂ ਮੈਂ ਕਰ ਲਾਂਗਾ, ਉਹ ਇੱਕ ਲਿਖੇ ਥੱਲੇ, ਕੋਈ ਕਾਰੀ ਸਾਹਿਬ ਬਤਾਏ ਜੀ ਥੱਲੇ, ਮੈਂ ਉਹ ਕਾਰੀ ਇੱਕ ਲੰਘੇ, ਕਾਰੀ ਉੱਤੋਂ ਲੰਘੀ ਥੱਲੋ ਜੀ, ਕਿਸੇ ਨੂੰ ਲੈ ਲੈਣਾ, ਇੱਕ ਕਾਰੀ ਲੰਘਿਆ ਸੀ, ਕਿਸੇ ਨੂੰ ਵੀ ਲੈ ਲਾਂਗਾ, ਕਿਸੇ ਨੂੰ, ਆਹੋ ਵੇਖਣ ਲੱਗਾ ਜੀ, ਕਿਸੇ ਨੂੰ ਵੀ ਲੈਣ ਲੱਗਾ ਪੱਤੋਂ, ਤੇ ਬਾਕੀ ਨਾਤਾ ਸ਼ਾਤਾ ਲਾਓ, ਕੁਆਲੀਆਂ ਸ਼ਾਲੀਆਂ ਸੁਣੋ, ਬਿਲਕੁਲ ਠੀਕ ਹੈ, ਮੈਂ ਜ਼ਰਾ ਥੋੜ੍ਹੀ ਬੈਠਾ ਫਿਰ। ਓਕੇ ਓਕੇ ਜੀ, ਓਕੇ ਓਕੇ ਜੀ, ਆਪ ਹੀ ਭਰੋ ਜੀ, ਠੀਕ ਹੈ ਜੀ ਭਾਈ ਜਾਨ, ਅੱਜ ਦਾ ਪਹਿਲਾ ਦਿਨ ਹੈ ਜੀ, ਅੱਲਾਹ ਤਾਲਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਜੀ।
ਤਲਾਵਤ ਕਰਨੇ ਆ, ਉਸ ਤੋਂ ਬਾਅਦ ਇਨਸ਼ਾਅੱਲਾ ਜੀ ਆਪਣਾ ਨਾਦ ਸ਼ਾਦ ਸੁਣਾਂਗੇ ਜੀ, ਕੌਲੀਆਂ ਛੋਲੇ ਲਵਾਂਗੇ, ਗਾਣੇ ਸ਼ਾਣੇ ਬੰਦਨੇ ਪੂਰਾ ਪੀਣਾ, ਠੀਕ ਹੈ। أعوذ بالله من الشيطان الرجيم بسم الله الرحمن الرحيم قل هو الله أحد والله الصمد لم يلد ولم يولد ولم يكن له كفوا أحد صدق الله العظيم ਲਓ ਜੀ, ਅੱਲਾਹ ਤਾਲਾ ਤੁਹਾਨੂੰ ਖੁਸ਼ ਰੱਖੇ ਜੀ, ਆਬਾਦ ਰੱਖੇ, ਆਪਣਾ ਤੁਸੀਂ ਖੁਸ਼ ਰਹੋ ਹਮੇਸ਼ਾ। ਔਰ ਕਦੀ ਵੀ ਰਮਜ਼ਾਨ ਦਾ ਮਹੀਨਾ ਇੱਕ ਚੀਜ਼ ਤੋਂ ਖਿਆਲ ਰੱਖਣਾ ਜੀ, ਠੀਕ ਹੈ, ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਨਾ, ਠੀਕ ਹੈ, ਕਿਸੇ ਵੀ ਗੱਲ ਦਾ ਅੱਲਾਹ ਦੀ ਰਜ਼ਾ ਵਾਸਤੇ ਜੇ ਕੋਈ ਤੁਹਾਨੂੰ ਕੋਈ ਗੱਲ ਕਰਦਾ ਨਾ, ਤੁਸੀਂ ਮਾਫ਼ ਕਰ ਦੇਣਾ, ਉਹਦਾ ਅਜਰ ਰੱਬ ਕੋਲ ਲੈਣਾ ਤੁਸੀਂ, ਠੀਕ ਹੈ। ਕੋਈ ਵੀ ਸ਼ਖਸ ਤੁਹਾਨੂੰ, ਇਹ ਨਹੀਂ ਕਿ ਟਿਕਟੋਕ ਦੀ ਗੱਲ ਕਰ ਰਿਹਾ, ਰਹਿਮਤ ਦਾ ਮਹੀਨਾ, ਠੀਕ ਹੈ ਜੀ, ਅਤੇ ਕੋਈ ਵੀ ਸ਼ਖਸ ਤੁਹਾਨੂੰ ਰੀਅਲ ਲਾਈਫ 'ਚ ਕੋਈ ਐਸਾ ਕੋਈ ਮਿਸਬਿਹੇਵ ਹੋ ਜਾਂਦਾ ਤੁਹਾਡੀ ਪਰਸਨਲ ਲਾਈਫ 'ਚ ਨਾ, ਤਾਂ ਤੁਸੀਂ ਕਦੀ ਵੀ ਉਹਨੂੰ ਅੱਲਾਹ ਦੇ ਵਾਸਤੇ ਤੁਸੀਂ ਮਾਫ਼ ਕਰ ਦੇਣਾ, ਠੀਕ ਹੈ, ਬਸ ਅਜਰ ਰੱਬ ਦੇਵੇਗਾ। ਸਮਝ ਆ ਗਈ, ਬਕਾਇਆ ਨਾਦ ਵੀ ਪੜ੍ਹੋ। ਸੱਲੱਲਾਹੁ ਅਲੈਕਾ ਯਾ ਰਸੂਲ ਅੱਲਾਹ ਵਸੱਲਮ ਅਲੈਕਾ ਯਾ ਹਬੀਬ ਅੱਲਾਹ ਕੌਸਰ ਦਾ ਪਾਣੀ ਏ ਯਾਰੋ, ਕੌਸਰ ਦਾ ਪਾਣੀ ਏ, ਆਕਾ ਉਤੋਂ ਵਾਰ ਦੇਵਾਂ ਹੁਣ ਜਿੰਦ ਉਂਜ ਵਿੱਚ ਜਾਣੀ ਏ ਯਾਰੋ, ਹੁਣ ਜਿੰਦ ਉਂਜ ਵਿੱਚ ਜਾਣੀ ਏ, ਕੋਈ ਮਿਸਲ ਨਹੀਂ ਡੋਲਣ ਦੀ, ਹੁਣ ਚੁੱਪ ਕਰ ਮੇਰੇ ਅਲੀ, ਇੱਥੇ ਜਾ ਨਹੀਂ ਬੋਲਣ ਦੀ ਯਾਰੋ, ਇੱਥੇ ਜਾ ਨਹੀਂ ਬੋਲਣ ਦੀ, ਕਾਬੇ ਵੱਲ ਮੂੰਹ ਮਾਇਆ, ਇੱਕ ਸੋਹਣਾ ਤੂੰ ਲੱਗਣਾ ਏ, ਹੁਣ ਦੂਜਾ ਫੇਰ ਵੀ ਤੂੰ ਮਾਇਆ ਯਾਰੋ, ਇੱਕ ਸੋਹਣਾ ਤੂੰ ਲੱਗਣਾ ਏ, ਹੁਣ ਦੂਜਾ ਫੇਰ ਵੀ ਤੂੰ ਮਾਇਆ, ਠੰਡ ਪੈਂਦੀ ਏ ਸੀਨੇ ਨੂੰ, ਤੇ ਜਦੋਂ ਮੈਂ ਨਾਤ ਪੜ੍ਹਨਾ ਵਾਂ, ਹੁਣ ਮੂੰਹ ਕਰਕੇ ਮਦੀਨੇ ਨੂੰ ਯਾਰੋ, ਹੁਣ ਮੂੰਹ ਕਰਕੇ ਮਦੀਨੇ ਨੂੰ। ਅੱਲਾਹ ਤਾਲਾ ਖੁਸ਼ ਰੱਖੇ ਜੀ, ਇਨਸ਼ਾਅੱਲਾ ਰੋਜ਼ ਨਾਤ ਵੀ ਪੜ੍ਹਾਂ ਕਰਾਂਗੇ ਜੀ, ਅਤੇ ਤਲਾਵਤ ਵੀ ਇਨਸ਼ਾਅੱਲਾ ਕਰਾਂਗੇ ਰੋਜ਼ ਡੇਲੀ ਡੇਲੀ। ਕੋਈ ਬੰਦਾ ਇੱਕ ਐਸਾ ਕੋਈ ਇੱਕ ਐਸਾ ਬੰਦਾ ਪਿੱਕ ਕਰਾਂਗੇ, ਜਦੋਂ ਮੈਂ ਲਾਈਵ ਆਨ ਕਰੇ ਗੱਪਾਂ ਛੱਪਾਂ ਮਾਰੇ ਉਹਨਾਂ ਨਾਲ, ਆਉਂਦਿਆਂ ਸਾਲ ਪਹਿਲਾਂ ਕੋਈ ਬੰਦਾ ਤਲਾਵਤ ਕਰੇਗਾ ਸਾਡੇ ਪਿੰਡ ਦੇ ਵਿੱਚੋਂ, ਕੋਈ ਵੀ ਐਸਾ ਕੋਈ ਵੀ ਬੰਦਾ ਪਿੱਕ ਕਰਾਂਗਾ ਜੀ, ਠੀਕ ਹੈ ਜੀ। ਇਹ ਮੇਰੀ ਗੱਲ ਯਾਦ ਰੱਖੋ, ਹੁਣ ਕਵਾਲੀਆਂ ਸ਼ਵਾਲੀਆਂ